हेलो फ्रेंड्स, साਰਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਸਵਾਗਤ ਹੈ। ਵੈਲਕਮ ਔਨ ਟਿਊਬਕਾਸਟ ਚੈਨਲ ਤੇ ਅੱਜ ਦੀ ਵੀਡੀਓ ਹੈ ਤੁਸੀਂ ਆਊਟਲੁੱਕ ਆਈਡੀ ਕਿੱਦਾਂ ਕ੍ਰੀਏਟ ਕਰ ਸਕਦੇ ਹੋ। ਆਪਣੀ ਨਿਊ ਆਈਡੀ ਆਊਟਲੁੱਕ ਦੀ ਕਿੱਦਾਂ ਬਣਾ ਸਕਦੇ ਹੋ। ਚਲੋ ਆ ਜਾਓ, ਅੱਜ ਅਸੀਂ ਸਟੈਪ ਬਾय ਸਟੈਪ ਆਊਟਲੁੱਕ ਦੀ ਆਈਡੀ ਨਿਊ ਕ੍ਰੀਏਟ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਬਰਾਊਜ਼ਰ ਯੂਜ਼ ਕਰ ਲਓ। ਜਿੱਦਾਂ ਕਿ ਤੁਹਾਨੂੰ ਪਤਾ ਮੈਂ ਸਫਾਰੀ ਵੀ ਯੂਜ਼ ਕਰ ਲੈਂਦਾ ਵਾ, ਕ੍ਰੋਮ ਵੀ, ਤੇ ਮੈਂ ਆਪਣਾ ਬਰਾਊਜ਼ਰ ਓਪਨ ਕਰ ਲੈਂਦਾ ਵਾ। ਨੈਕਸਟ ਵਿੰਡੋ ਜਿਹੜੀ ਆਊਟਲੁੱਕ ਹੈਗੀ ਆ, ਆਊਟਲੁੱਕ ਜਿਹੜੀ ਹੈਗੀ ਉਹ ਵਿੰਡੋ ਦੀ ਆਟੋਮੈਟਿਕਲੀ ਜੋ ਮਾਈਕਰੋਸੋਫਟ ਦੀ ਆਈਡੀ ਹੈ ਉਹਦੇ ਲਈ ਜ਼ਿਆਦਾਤਰ ਜਿਹੜੀ ਪ੍ਰੋਫੈਸ਼ਨਲ ਯੂਜ਼ ਕੀਤੀ ਜਾਂਦੀ ਹੈ ਉਹ ਆਊਟਲੁੱਕ ਹੀ ਯੂਜ਼ ਕੀਤੀ ਜਾਂਦੀ ਹੈ, ਕਿਉਂਕਿ ਉਹਦੇ ਵਿੱਚ ਟੀਮਸ ਦਾ ਬਹੁਤ ਯੂਜ਼ ਹੁੰਦਾ, ਜਿਹੜੀ ਇੰਟਰਨੈਸ਼ਨਲ ਲੈਵਲ 'ਤੇ ਯੂਜ਼ ਕੀਤੀ ਜਾਂਦੀ ਹੈ। ਅਜੇ ਤੱਕ ਜਿਹੜੀ ਜੀਮੇਲ ਆਈਡੀ ਹੈ ਉਹ ਥੋੜ੍ਹੀ ਘੱਟ ਯੂਜ਼ ਕੀਤੀ ਜਾਂਦੀ ਹੈ, ਪਰ ਜਿਹੜੀ ਆਊਟਲੁੱਕ ਆਈਡੀ ਉਹ ਪ੍ਰੋਫੈਸ਼ਨਲ ਯੂਜ਼ ਕੀਤੀ ਜਾਂਦੀ ਹੈ ਬਹੁਤ ਜ਼ਿਆਦਾ ਸਿਸਟਮ ਦੇ ਵਿੱਚ, ਕਿਉਂਕਿ ਜਿੰਨੇ ਵੀ ਕੰਮ ਹੁੰਦੇ ਕੰਪਿਊਟਰਾਈਜ਼ਡ ਇੰਟਰਨੈਸ਼ਨਲ ਲੈਵਲ 'ਤੇ ਉਹ ਜ਼ਿਆਦਾਤਰ ਮੈਨੂੰ ਲੱਗਦਾ ਕਿ ਜਿਹੜਾ 70% ਨਾ ਜਿਹੜੇ ਲੋਕੀ ਉਹ ਸਿਰਫ ਉਹਨੂੰ ਪ੍ਰੈਫਰ ਕਰਦੇ ਨੇ ਆਊਟਲੁੱਕ ਆਈਡੀ ਨੂੰ। ਜਿੱਥੇ ਤੱਕ ਅਸੀਂ ਮਤਲਬ ਕਿ ਆਪਣੇ ਆਫਿਸ 'ਚ ਕੰਮ ਕਰਦੇ ਹਾਂ ਇੰਟਰਨੈਸ਼ਨਲ ਲੈਵਲ 'ਤੇ ਸਾਰਿਆਂ ਨਾਲ ਕਨੈਕਟ ਕਰਦੇ ਹਾਂ ਟੀਮਸ ਦੇ ਨਾਲ, ਟੀਮਸ ਦੇ ਅਕੋਰਡਿੰਗ ਆਪਣੀ ਆਨਲਾਈਨ ਮੀਟਿੰਗਸ, ਆਪਣਾ ਈਮੇਲ ਆਈਡੀ ਜਿੱਦਾਂ ਐਕਸਚੇਂਜ ਕਰਨਾ ਜਾਂ ਕੰਟੈਕਟ ਆਪਣੀ ਜੋ ਵੀ ਚੀਜ਼ ਐਕਸਚੇਂਜ ਕਰਨੇ, ਅਤੇ ਪ੍ਰਾਈਵੇਸੀ ਕਰਕੇ ਉਹ ਬਹੁਤ ਉਹਦੀ ਤਗੜੀ ਪ੍ਰਾਈਵੇਸੀ ਆ, ਇਸ ਲਈ ਜ਼ਿਆਦਾਤਰ ਲੋਕ ਆਊਟਲੁੱਕ ਯੂਜ਼ ਕਰਦੇ ਆ ਪ੍ਰੋਫੈਸ਼ਨਲ ਲੈਵਲ 'ਤੇ। ਚਲੋ ਅੱਜ ਦੇਖਦੇ ਹਾਂ ਆਊਟਲੁੱਕ ਦੇ ਵਿੱਚ। ਤੁਸੀਂ ਇੱਥੇ ਆਲਰੇਡੀ ਜਦੋਂ ਵਿੰਡੋ ਓਪਨ ਹੋ ਗਈ ਹੈ, ਹੁਣ ਅਸੀਂ ਇੱਥੇ ਲਿਖਾਂਗੇ ਆਊਟਲੁੱਕ। ਆਲਰੇਡੀ ਟਰਾਂਸਲੇਟ ਹੋ ਜਾਂਦੀ ਹੈ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਆਲਰੇਡੀ ਜਰਮਨ ਦੇ ਵਿੱਚ ਨਾ ਮੈਨੂੰ ਦਿਖਾਉਂਦਾ ਰਹਿੰਦਾ ਸਾਰਾ ਕੁਛ, ਜਿੱਦਾਂ ਜਰਮਨ ਦੇ ਵਿੱਚ ਆ ਜਾਂਦਾ ਅਤੇ ਉਹਨੇ ਟਰਾਂਸਲੇਟ ਔਨ ਕੀਤੀ ਹੈ ਅਤੇ ਆਟੋਮੈਟਿਕਲੀ ਇੰਗਲਿਸ਼ ਦੇ ਵਿੱਚ ਟਰਾਂਸਲੇਟ ਹੋ ਜਾਇਆ ਕਰੇ, ਅਤੇ ਦਿੱਕਤ ਬਹੁਤ ਆਉਂਦੀ ਹੈ ਵੈਸੇ ਵੀ। ਅਤੇ ਚਲੋ ਹੁਣ ਚੱਲਦੇ ਹਾਂ ਅਸੀਂ ਪਹਿਲੇ ਲਿੰਕ 'ਤੇ। ਵੀ ਇੰਗਲਿਸ਼ 'ਚ ਕਰਦੇ ਉਹ ਘੱਟ ਕਰਨਾ, ਕਈ ਵਾਰੀ ਨਹੀਂ ਕਰਦਾ, ਕਈ ਵਾਰੀ ਕਰਦਾ ਨਹੀਂ ਹੈਗਾ, ਫਿਰ ਵੀਡੀਓ ਸਾਰੀ ਮੈਨੂੰ ਸਟਾਰਟਿੰਗ ਤੋਂ ਫਿਰ ਐਡਿਟ ਕਰਨੀ ਪੈਂਦੀ ਹੈ। ਅਤੇ ਸਾਰਿਆਂ ਨਾਲੋਂ ਪਹਿਲਾਂ ਅਸੀਂ ਕਰਾਂਗੇ ਆਪਣਾ ਕ੍ਰੀਏਟ ਏ ਫ੍ਰੀ ਅਕਾਊਂਟ 'ਤੇ ਕਲਿੱਕ ਕਰਾਂਗੇ ਆਈਡੀ ਲਈ। ਕ੍ਰੀਏਟ ਏ ਫ੍ਰੀ ਅਕਾਊਂਟ ਤੁਸੀਂ ਕਲਿੱਕ ਕਰੋਗੇ ਅਤੇ ਆਟੋਮੈਟਿਕਲੀ ਕ੍ਰੀਏਟ ਅਕਾਊਂਟ। ਇਹਦੇ ਵਿੱਚ ਜੇ ਤਾਂ ਤੁਹਾਡੀ ਕੋਈ ਈਮੇਲ ਐਡਰੈਸ ਪਹਿਲਾਂ ਪਈ ਤੁਸੀਂ ਉਹਨੂੰ ਮਤਲਬ ਕਿ ਦੇ ਸਕਦੇ ਹੋ, ਜਿੱਦਾਂ ਕੋਈ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਜਿੱਦਾਂ ਆਪਣਾ ਨਾਮ ਆ ਤੁਸੀਂ ਆਪਣੇ ਨਾਮ ਨੂੰ ਯੂਜ਼ ਕਰਦੇ, ਜਿੱਦਾਂ ਮੈਂ ਐਜ਼ ਟਿਊਬਕਾਸਟ ਯੂਜ਼ ਕਰਦਾ ਉਹਨੂੰ ਮੈਂ ਟਿਊਬਕਾਸਟ @outlook। ਉਹਨੇ ਆਲਰੇਡੀ ਕਿਸੇ ਨੇ ਯੂਜ਼ ਕੀਤੀ ਹੈ ਟਿਊਬਕਾਸਟ ਸੈਵੀ, ਲਿਖ ਦਿੰਦਾ ਵਾ ਮੈਂ ਆਟੋਮੈਟਿਕਲੀ ਟਿਊਬਕਾਸਟ ਸੈਵੀ @outlook.com ਆਲਰੇਡੀ ਤੁਹਾਨੂੰ ਸ਼ੋਅ ਕਰਦਾ ਪਿਆ। ਜਿਹੜੀ ਆਊਟਲੁੱਕ ਦੀ ਆਈਡੀ ਉਹ ਥੋੜ੍ਹੀ ਜਿਹੀ ਈਜ਼ੀ ਹੈ ਬਣਾਉਣੀ, ਉਹ ਥੋੜ੍ਹਾ ਮਤਲਬ ਕਿ ਪ੍ਰੋਫੈਸ਼ਨਲ ਯੂਜ਼ ਕੀਤੀ ਜਾਂਦੀ ਹੈ ਨਾ, ਥੋੜ੍ਹਾ ਉਹਨਾਂ ਤਾਂ ਕਰਕੇ ਥੋੜ੍ਹਾ ਈਜ਼ੀ ਪ੍ਰੋਸੈਸ ਕੀਤਾ ਹੈ। ਜਿੱਦਾਂ ਜੀਮੇਲ ਨਾਲ ਥੋੜ੍ਹਾ ਕੰਪਲੀਸੇਟ ਜਾਂ ਥੋੜ੍ਹਾ ਕਸਟਮਾਈਜ਼ ਨਹੀਂ ਤੁਹਾਨੂੰ ਕਰਨਾ ਪੈਂਦਾ, ਥੋੜ੍ਹਾ ਸਟੈਂਡਰਡ ਹੈ ਆਟੋਮੈਟਿਕਲੀ ਨਾ। ਤੁਸੀਂ ਇੱਥੇ ਦੇ ਸਕਦੇ ਹੋ ਜਿੱਦਾਂ ਮਰਜ਼ੀ ਟਿਊਬਕਾਸਟ ਸੈਵੀ ਅਤੇ ਜਾਂ ਟਿਊਬਕਾਸਟ 1 ਵੀ ਮੈਂ ਜਦੋਂ ਤੁਸੀਂ ਚੈਨਲ ਦੇ ਵਿੱਚ YouTube ਦੇ ਵਿੱਚ @ਟਿਊਬਕਾਸਟ 1 ਪਾਓਗੇ ਤੁਸੀਂ ਡਾਇਰੈਕਟ ਹੀ ਮੇਰੇ ਚੈਨਲ 'ਤੇ ਆ ਜਾਓਗੇ YouTube 'ਤੇ। ਇਹ ਵੀ ਤੁਹਾਡੀ ਇਨਫੋਰਮੇਸ਼ਨ ਵਾਸਤੇ, ਸ਼ਾਇਦ ਤੁਹਾਨੂੰ ਨਹੀਂ ਪਤਾ ਹੋਏਗਾ। ਟਿਊਬਕਾਸਟ 1 ਇੱਥੇ ਤੁਸੀਂ ਚੇਂਜ ਕਰ ਸਕਦੇ ਹੋ ਆਟੋਮੈਟਿਕਲੀ। ਤੁਸੀਂ ਆਊਟਲੁੱਕ ਇਨ ਲੈਣੀ ਹੈ, ਹੋਟਮੇਲ ਲੈਣੀ, ਜਿੱਦਾਂ ਹੋਟਮੇਲ ਲੈਣੀ ਕਈ ਹੋਟਮੇਲ ਯੂਜ਼ ਕਰ ਸਕਦੇ ਹੋ। ਤੁਹਾਡੇ ਕੋਲ 3 ਆਪਸ਼ਨਾਂ ਨੇ, ਯੂਜ਼ ਕਰ ਸਕਦੇ ਹੋ ਤੁਸੀਂ। ਟਿਊਬਕਾਸਟ 1 ਉਹਨਾਂ ਨੇ ਆਲਰੇਡੀ ਯੂਜ਼ ਕੀਤੀ ਆ, ਜਾਂ ਫਿਰ ਟਿਊਬਕਾਸਟ ਸੈਵੀ। ਸੋ ਆਲਰੇਡੀ ਤੁਸੀਂ ਦੇ ਸਕਦੇ ਹੋ ਕਿ ਹੁਣ ਜਿਹੜਾ ਉਹਨੇ ਟਿਊਬਕਾਸਟ ਸੈਵੀ ਉਹਨੇ ਅਸੈਪਟ ਕਰ ਲਿਆ। ਹੁਣ ਉਹਦੇ ਵਿੱਚ ਮੈਂ ਆਟੋਮੈਟਿਕਲੀ ਜਿਹੜੀ ਪਾਸਵਰਡ ਹੈ ਉਹ ਕ੍ਰੀਏਟ ਕਰਨਾ। ਪਾਸਵਰਡ ਲਈ ਮੈਂ ਤੁਹਾਨੂੰ ਹਮੇਸ਼ਾ ਹੀ ਸਲਾਹ ਦਿੱਤੀ ਹੈ ਕਿ ਤੁਸੀਂ ਕਿੱਦਾਂ ਪਾਸਵਰਡ ਯੂਜ਼ ਕਰਦਾ, ਉਹੀ ਮੈਥਡ ਯੂਜ਼ ਕਰਕੇ ਇੱਥੇ ਆਪਣਾ ਪਾਸਵਰਡ ਕ੍ਰੀਏਟ ਕਰ ਸਕਦੇ ਹੋ। ਸੋ ਉਹ ਕਹਿੰਦਾ ਪਿਆ ਸੇਵ ਕਰਨਾ ਕਿ ਨਹੀਂ ਸੇਵ ਕਰਨਾ, ਅਸੀਂ ਸੇਵ ਨਹੀਂ ਕਰਨਾ, ਉਹ ਸੇਵ ਕਰ ਲੈਂਦੇ ਹਾਂ, ਮੇਰੇ ਵਾਸਤੇ ਸੇਵ ਰਹੇਗਾ ਆਟੋਮੈਟਿਕਲੀ। ਫਸਟ ਨੇਮ ਉਹਨਾਂ ਨੂੰ ਫਸਟ ਨੇਮ ਮੰਗਿਆ, ਇੱਥੇ ਮੈਂ ਜਿੱਦਾਂ ਆਲਰੇਡੀ ਕਰਨਾ ਸੈਵੀ, ਲਾਸਟ ਨੇਮ ਸਿੰਘ,
ਤੇ ਨੈਕਸਟ 'ਤੇ ਕਲਿੱਕ ਕਰ ਦਿੰਦੇ ਹਾਂ। ਕੰਟਰੀ ਉਹਨੇ ਪੁੱਛੀ ਜਿਹੜੀ ਕੰਟਰੀ 'ਚ ਤੁਸੀਂ ਰਹਿੰਦੇ ਹੋਵੋਗੇ, ਜਿਹੜੇ ਜਰਮਨ 'ਚ ਰਹਿੰਦੇ ਨੇ ਜਰਮਨ, ਜਿਹੜਾ ਅਮਰੀਕਾ 'ਚ ਰਹਿੰਦੇ ਅਮਰੀਕਾ, ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਨੇ ਕੈਨੇਡਾ ਦੇ ਵਿੱਚ, ਜਿਹੜੇ ਇੰਡੀਆ 'ਚ ਰਹਿੰਦੇ ਨੇ ਆਪਣੇ ਪੰਜਾਬ ਇੰਡੀਆ, ਜਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਹੋ, ਤੁਸੀਂ ਜ਼ਰੂਰ ਇੱਥੇ ਆਪਣੀ ਕੰਟਰੀ ਫਿਲਅਪ ਕਰੋ। ਅਤੇ ਡੇਟ ਆਫ ਬਰਥ, ਚਲੋ ਡੇਟ ਆਫ ਬਰਥ ਹੁਣ ਮੈਂ ਚਲੋ ਡੇਟ ਆਫ ਬਰਥ 'ਤੇ ਕਰ ਦਿੰਦਾ। ਡੇਟ ਆਫ ਬਰਥ ਫਿਲਅਪ ਕਰਤੀ ਅਸੀਂ, ਅਤੇ ਅੱਗੇ ਕਰਾਂਗੇ ਨੈਕਸਟ। ਸੋ ਪਲੀਜ਼ ਸੋਲਵ ਦਾ ਪਜ਼ਲ ਸੋ ਵੀ ਨੋ ਯੂ ਆਰ ਨੋਟ। ਇੱਕ ਤਾਂ ਇਹਨਾਂ ਨੇ ਬਹੁਤ ਪੰਗਾ ਪਾਇਆ, ਹਮੇਸ਼ਾ ਕਹਿੰਦੇ ਕਿ ਪਜ਼ਲ ਆਪਣੀ ਸੋਲਵ ਕਰੋ, ਕਿ ਤੁਸੀਂ ਰੋਬਟ ਨਹੀਂ ਹੋ। ਅਤੇ ਹੁਣ ਅਸੀਂ ਪਜ਼ਲ ਨੂੰ ਦੇਖਾਂਗੇ, ਪਜ਼ਲ ਔਖੀ ਹੈ ਜਾਂ ਸੌਖੀ ਹੈ, ਉਹਨੂੰ ਮਤਲਬ ਕਿ ਸੋਲਵ ਕਰਾਂਗੇ ਅਤੇ ਆਪਣਾ ਸਾਡਾ ਜਿਹੜਾ ਅਕਾਊਂਟ ਹੈ ਉਹ ਕ੍ਰੀਏਟ ਹੋ ਜਾਏਗਾ। Okay. Use the arrow to rotate the animal to face in the direction of the hand. Okay. ਇਹ ਸਿੰਪਲ ਜਿਹਾ, ਸਿਰਫ ਉਹਨਾਂ ਨੂੰ ਕਹਿੰਦੇ ਕਿ ਜਿੱਧਰ ਹੈਂਡ ਡਾਇਰੈਕਸ਼ਨ ਦੇ ਵਿੱਚ ਉੱਧਰ ਹੀ ਤੁਸੀਂ ਆਪਣਾ ਜਿਹੜਾ ਐਨੀਮਲ ਇਹਨਾਂ ਨੂੰ ਸ਼ੇਡ ਦਿੱਤਾ, ਸ਼ੇਡ ਨੂੰ ਉੱਧਰ ਵਾਲੀ ਸਾਈਡ 'ਤੇ ਹੀ ਮੋੜੋਗੇ ਅਤੇ ਆਟੋਮੈਟਿਕਲੀ ਜਿਹੜਾ ਤੁਹਾਡਾ ਸਿਕਿਉਰਿਟੀ ਆ, ਮਤਲਬ ਕਿ ਸਿਕਿਉਰਿਟੀ ਕੁਐਸਚਨ ਹੈ, ਉਹ ਤੁਹਾਡਾ ਸੋਲਵ ਹੋ ਜਾਏਗਾ। ਅਸੀਂ ਹੁਣੇ ਕਰਕੇ ਦੇਖ ਲੈਂਦੇ ਹਾਂ। ਇੱਧਰ ਨਾ ਲੱਗਦਾ ਪਿਆ ਉੱਧਰ। ਉਹ ਸਬਮਿਟ ਹੋ ਗਿਆ, ਵੈਰੀਫਿਕੇਸ਼ਨ ਕੰਪਲੀਟ ਹੋ ਗਿਆ, ਤੁਸੀਂ ਸਾਰਿਆਂ ਨੇ ਦੇਖਿਆ ਹੀ ਆ। ਬਸ ਇੱਦਾਂ ਸਿੰਪਲ ਜਿਹਾ ਸਟੈਪ ਹੈ, ਉਹਨੂੰ ਤੁਸੀਂ ਆਲਰੇਡੀ ਥੋੜ੍ਹਾ ਜਿਹਾ ਪੜ੍ਹ ਕੇ ਤੁਸੀਂ ਕਰੋਗੇ ਤਾਂ ਆਲਰੇਡੀ ਹੋ ਜਾਣਾ। ਅਤੇ ਹੁਣ ਪੁੱਛਦਾ ਪਿਆ ਕਿ ਸਾਈਨ, ਮਤਲਬ ਕਿ ਤੁਸੀਂ ਸਾਈਨ ਰਹਿਣਾ ਚਾਹੁੰਦੇ ਹੋ। ਹੁਣ ਡੋਂਟ ਸ਼ੋ ਮੈਸੇਜ ਦਿਸ ਅਗੇਨ, ਮਤਲਬ ਕਿ ਅਸੀਂ ਸਾਈਨ ਰਹਿਣਾ ਚਾਹੁੰਦੇ ਹਾਂ, ਤਾਂ ਕਰਕੇ ਸਾਨੂੰ ਮੈਸੇਜ ਦੀ ਨਹੀਂ ਲੋੜ ਹੈਗੀ। ਅਸੀਂ ਕਰਾਂਗੇ ਜੈਸ 'ਤੇ ਕਲਿੱਕ, ਅਤੇ ਅਸੀਂ ਆ ਜਾਵਾਂਗੇ ਆਪਣੀ ਆਊਟਲੁੱਕ ID 'ਤੇ। ਸੋ ਜਿਹੜੀ ਆਊਟਲੁੱਕ ਦੀ ID ਹੈ ਉਹ ਦੇਖਣ ਦੇ ਵਿੱਚ ਤੁਸੀਂ ਹੁਣ ਦੇਖ ਸਕਦੇ ਹੋ ਕਿੱਦਾਂ ਦੀ ਲੱਗਦੀ ਹੈ। ਸੋ ਇਹ ਆਊਟਲੁੱਕ ਦੀ ID ਹੈ। ਆਊਟਲੁੱਕ ਦੀ ਥੋੜ੍ਹੀ ਲੁੱਕ ਕਲਾਸਿਕ ਜੀ ਹੈ, ਕਿਉਂਕਿ ਪ੍ਰੋਫੈਸ਼ਨਲ ਯੂਜ਼ ਕਰਦੇ ਹੋ। ਜਿਹਨਾਂ ਨੂੰ ਪਤਾ ਹੋਏਗਾ ਕਿ ਸਕਾਈਪ ਵੀ ਇਹਨਾਂ ਦਾ ਇੱਕ ਸੋਫਟਵੇਅਰ ਹੈ, ਅਤੇ ਆਲਰੇਡੀ ਸਕਾਈਪ ਜਿਹੜੇ ਪਹਿਲਾਂ ਬਹੁਤ ਜ਼ਿਆਦਾ ਇਹਨਾਂ ਯੂਜ਼ ਕੀਤਾ, ਹੁਣ ਵੀ ਯੂਜ਼ ਕਰਦੇ ਨੇ। ਅਤੇ ਰਿਜੈਕਟਡ ਮੇਲ ਬਾਕਸ, ਓਕੇ, ਉਹਨਾਂ ਰਿਕਮੈਂਡ ਕੀਤਾ, ਉਹ ਅਸੀਂ ਲੈ ਲਾਂਗੇ। ਆਟੋਮੈਟਿਕਲੀ ਐਡਵਰਟਾਈਜ਼ਮੈਂਟ ਆਉਣ ਲੱਗ ਪਈਆਂ ਨੇ, ਐਡਵਰਟਾਈਜ਼ਮੈਂਟ ਆਉਂਦੀਆਂ ਪਈਆਂ ਨੇ ਇੱਥੇ। ਆਊਟਲੁੱਕ ਟੀਮ ਨੇ ਤੁਹਾਨੂੰ ਮਤਲਬ ਕਿ ਇੱਕ ਈਮੇਲ ਸੈਂਡ ਕਰਤੀ, ਵੈਲਕਮ ਟੂ ਨਿਊ ਅਕਾਊਂਟ ਬਲਾ ਬਲਾ ਬਲਾ, ਹੈਲੋ ਸਰ, ਉਹ ਮਤਲਬ ਈਮੇਲ ਆ ਗਈ ਹੈ ਤੁਹਾਨੂੰ, ਇਹ ਤੁਹਾਡੇ ਫੇਵਰਟ ਫੋਲਡਰ ਨੇ। ਕੋਈ ਵੀ ਐਡਵਰਟਾਈਜ਼ਮੈਂਟ ਹੈ, ਉਹ ਕਹਿੰਦੇ 700 ਦਾ ਕੁਛ ਖਰੀਦੋ, ਕੁਛ ਡਿਸਕਾਊਂਟ ਹੈ ਇਸ ਤਰ੍ਹਾਂ ਜੋ ਵੀ, ਮਤਲਬ ਕਿ 900 ਦਾ ਕੁਛ ਲੱਗਾ, ਜਿੱਦਾਂ ਕੀ ਕਹਿੰਦੇ ਨੇ ਮਾਰਕੀਟਿੰਗ ਈਮੇਲ ਆਉਂਦੀ ਹੈ ਨਾ, ਬਸ ਉਹੀ ਹਿਸਾਬ ਹੈ, ਮਾਰਕੀਟਿੰਗ ਈਮੇਲ ਆਈ ਹੈ। ਮੈਂ ਵੀ ਪਹਿਲਾਂ ਵੀ ਦੇਖੀ, ਪਹਿਲਾਂ ਨਹੀਂ ਮੈਂ ਦੇਖੀ ਕਿ ਪਹਿਲਾਂ ਤੇ ਐਡਵਰਟਾਈਜ਼ਮੈਂਟ ਦਾ ਸ਼ੋ ਕਰਦੀ ਹੈ, ਸਾਨੂੰ ਲੋੜ ਨਹੀਂ ਹੈਗੀ, ਡਿਲੀਟ ਕਰ ਦਿੰਦੇ ਹਾਂ। ਅਤੇ ਬਾਕੀ ਹੁਣ ਤੁਸੀਂ ਦੇ ਸਕਦੇ ਹੋ ਆਟੋਮੈਟਿਕਲੀ, ਜਿਹੜਾ ਤੁਹਾਡੇ ਕੋਲ ਇਹ ਫ੍ਰੀ ਵਰਜ਼ਨ ਹੈ, ਆਟੋਮੈਟਿਕਲੀ ਜਿਹੜਾ ਆਊਟਲੁੱਕ ਦਾ ਫ੍ਰੀ ਵਰਜ਼ਨ ਹੈ। ਇਹਨੂੰ ਅਪਗ੍ਰੇਡ ਕਰਨ ਵਾਸਤੇ ਤੁਸੀਂ ਆਪਣਾ ਮਾਈਕਰੋਸੋਫਟ ਜਿਹੜਾ 365 ਉਹਨੂੰ ਯੂਜ਼ ਕਰ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਆਲਰੇਡੀ ਜਿਹੜੇ ਵੀ ਮਾਈਕਰੋਸੋਫਟ ਦੇ ਸਾਰੇ ਸੋਫਟਵੇਅਰ ਹੈਗੇ ਨੇ, ਜਿੱਦਾਂ ਸਾਈਡ 'ਤੇ ਤੁਸੀਂ ਦੇਖ ਰਹੇ ਹੋ ਪਾਵਰ ਪੁਆਇੰਟ, ਐਕਸਲ, ਵਰਡ, ਪ੍ਰੈਜੈਂਟੇਸ਼ਨ ਵਾਸਤੇ ਗੂਗਲ ਡਰਾਈਵ, ਤੁਸੀਂ ਸਾਰਾ ਕੁਝ ਉਹਨੂੰ ਯੂਜ਼ ਕਰ ਸਕਦੇ ਹੋ ਆਟੋਮੈਟਿਕਲੀ। ਅਤੇ ਇਸ ਵਿੱਚ ਵੀ ਆਲਰੇਡੀ ਜਿੱਦਾਂ ਤੁਹਾਨੂੰ ਦੱਸਿਆ ਕਿ ਸਿੰਪਲ ਮੈਥਡ ਹੈ, ਤੁਸੀਂ ਆਪਣਾ ਮਤਲਬ ਕਿ ਵਿਊ ਚੇਂਜ ਕਰਨਾ ਹੋਏ, ਤੁਸੀਂ ਉਹਦਾ ਥੀਮ ਚੇਂਜ ਕਰਨਾ ਹੋਏ, ਆਪਣਾ ਸੈਟਿੰਗਸ 'ਚ ਜਾ ਕੇ ਆਪਣਾ ਥੀਮ ਚੇਂਜ ਕਰ ਸਕਦੇ ਹੋ। ਤੁਸੀਂ ਆਪਣਾ ਜਿਹਨੂੰ ਕਹਿੰਦੇ ਨੇ ਡਿਸਪਲੇ ਨੋਟੀਫਿਕੇਸ਼ਨ ਵੀ ਔਨ ਕਰ ਸਕਦੇ ਹੋ ਤੁਸੀਂ ਆਟੋਮੈਟਿਕਲੀ ਇਹਦੇ ਵਿੱਚ। ਅਤੇ ਤੁਹਾਨੂੰ ਇਸ ਅਕੋਰਡਿੰਗ ਹੋਰ ਕੋਈ ਤੁਹਾਡੇ ਕੋਲ ਕੁਐਸਚਨ ਹੋਏ ਤੁਹਾਡੇ ਮਾਈਂਡ ਦੇ ਵਿੱਚ, ਤੁਸੀਂ ਪੁੱਛ ਸਕਦੇ ਹੋ। ਗੈਟ ਸਟਾਰਟਡ, ਇੱਥੇ ਜਿੱਦਾਂ ਉਹਨਾਂ ਨੇ ਆਲਰੇਡੀ ਦੱਸਿਆ ਕਿ ਤੁਸੀਂ ਕਨਫਰਮ ਦਾ ਸਾਈਟ 'ਚੋਂ ਜ਼ਾਇਰ ਹੁਣ ਇੰਡੀਆ ਲੈਂਗੁਏਜ ਇੰਗਲਿਸ਼ ਇੰਡੀਆ ਸਹੀ ਆ, ਓਕੇ, ਟਾਈਮ ਫਾਰਮੈਟ ਓਕੇ, ਇੰਪੋਰਟ ਕੰਟੈਕਟ ਹੁਣ ਅਸੀਂ ਨਹੀਂ ਕਰਾਂਗੇ। ਚੂਜ਼ ਲੁੱਕ ਚੂਜ਼ ਕਰਨੀ ਹੈ, ਉਹਦੇ ਵਿੱਚ ਇੱਦਾਂ ਹੀ ਕਿ ਜਿੱਦਾਂ ਤੁਸੀਂ ਥੀਮ ਚੇਂਜ ਕਰਦੇ ਹੋ ਅਤੇ ਤੁਸੀਂ ਕੋਈ ਵੀ ਲੁੱਕ ਚੂਜ਼ ਕਰ ਸਕਦੇ ਹੋ। ਜਿੱਦਾਂ ਆਲਰੇਡੀ ਮੈਂ
ਬਲੂ ਜਾਂ ਇੰਗਲਿਸ਼ ਤੁਹਾਨੂੰ ਰਿਕਮੈਂਡ ਕਰਾਂਗਾ। ਤੁਹਾਡੀ ਦੇਖਣ 'ਚ ਕਲਾਸਿਕ ਲੱਗਦੀ ਠੀਕ ਹੈ, ਪਰ ਫਿਰ ਵੀ ਜੇ ਤੁਸੀਂ ਚੂਜ਼ ਕਰਨਾ ਤੁਸੀਂ ਕੁਛ ਵੀ ਚੂਜ਼ ਕਰ ਸਕਦੇ ਹੋ। ਇੱਦਾਂ ਦੀ ਲੁੱਕ, ਕਿਸੇ ਨੂੰ ਸਟਾਰ ਪਸੰਦ ਹੈ ਸਟਾਰ ਵਾਲੀ ਲੁੱਕ, ਇਹ ਵੱਖਰੀਆਂ ਵੱਖਰੀਆਂ ਚੀਜ਼ਾਂ ਇਹਦੇ ਵਿੱਚ। ਅਤੇ ਕੁਛ ਵੀ ਤੁਸੀਂ ਯੂਜ਼ ਕਰਨਾ ਹੈ ਤੁਸੀਂ ਯੂਜ਼ ਕਰ ਸਕਦੇ ਹੋ। ਸਿੰਗਲ ਲਾਈਨ ਦੇ ਵਿੱਚ ਕੁਛ ਵੀ ਯੂਜ਼ ਕਰਨਾ, ਜੋ ਰੋਮਲੀ ਤੁਸੀਂ ਰੋਮਲੀ ਯੂਜ਼ ਕਰ ਸਕਦੇ ਹੋ। ਅਤੇ ਆਲਰੇਡੀ ਤੁਸੀਂ ਯੂਜ਼ ਕਰਕੇ ਚੈੱਕਆਊਟ ਕਰ ਸਕਦੇ ਹੋ। ਹੁਣ ਤੁਸੀਂ ਦੇਖ ਸਕਦੇ ਹੋ ਕਿ ਮੈਂ ਥੀਮ ਜਿਹੜਾ ਚੇਂਜ ਕਰ ਲਿਆ, ਉਹਦੇ ਵਿੱਚ ਥੋੜ੍ਹਾ ਜਿਹਾ ਕਲਰਫੁਲ ਵੀ ਹੋ ਗਿਆ। ਅਤੇ ਇੰਪੋਰਟੈਂਟ ਕੰਟੈਕਟ ਅਸੀਂ ਨਹੀਂ ਕਰਨੇ। ਸੈਂਡ ਏ ਮੈਸੇਜ ਅਸੀਂ ਕਿਹਨੂੰ ਕਰਨਾ ਹੈ ਤੁਹਾਡੇ ਤੱਕ। ਜੇ ਤੁਸੀਂ ਕੋਈ ਕਮੈਂਟ ਕਰੇਗਾ ਸਾਨੂੰ, ਮਤਲਬ ਕਿ ਸਾਡੀ ਈਮੇਲ ਕਰੇਗਾ ਸਾਨੂੰ, ਹੁਣ ਤਾਂ ਸਾਨੂੰ ਈਮੇਲ ਐਡਰੈਸ ਦਾ ਵੀ ਪਤਾ, ਫਿਰ ਤੁਹਾਨੂੰ ਜ਼ਰੂਰ ਅਸੀਂ ਮੈਸੇਜ ਸੈਂਡ ਕੀਤਾ ਜਾਏਗਾ ਸੋਲਿਊਸ਼ਨ ਦੇ ਨਾਲ। ਜੋ ਵੀ ਤੁਸੀਂ ਆਪਣੇ ਟੌਪਿਕ 'ਤੇ ਜਿਹੜੀ ਵੀ ਟੌਪਿਕ ਤੁਸੀਂ ਵੀਡੀਓ ਕਹੋਗੇ, ਜਿਹੜਾ ਵੀ ਕੁਐਸਚਨ ਕਰੋਗੇ। ਅਤੇ ਗੈਟ ਆਊਟਲੁੱਕ ਮੋਬਾਈਲ ਤੁਸੀਂ ਆਪਣੇ ਫ਼ੋਨ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਮੈਂ ਆਪਣੇ ਫ਼ੋਨ ਦੇ ਵਿੱਚ ਵੀ ਯੂਜ਼ ਕਰਦਾ ਵਾ, ਬਹੁਤ ਈਜ਼ੀ ਆ ਇਹਨੂੰ ਯੂਜ਼ ਕਰਨਾ। ਅਤੇ ਬਸ ਇਹੀ ਸੀ ਵੀਡੀਓ ਅੱਜ ਦੀ। ਬਾਕੀ ਨੈਕਸਟ ਵੀਡੀਓ ਅਸੀਂ ਫਿਰ ਜਿਸ ਟੌਪਿਕ 'ਤੇ ਤੁਸੀਂ ਕਹੋਗੇ ਉਸ ਟੌਪਿਕ 'ਤੇ ਬਣਾਵਾਂਗੇ ਵੀਡੀਓ। ਅਤੇ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਵੀਡੀਓ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਰਹੇ ਹੋ। ਸਾਰਿਆਂ ਨੂੰ, ਸਾਰੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ। ਸਾਰਿਆਂ ਦਾ ਪਿਆਰ ਭਰਿਆ ਹੱਥ ਜੋੜ ਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਤੇ ਇੱਦਾਂ ਹੀ ਪਿਆਰ ਦਿੰਦੇ ਰਹੋ, ਸਾਨੂੰ ਮੋਟੀਵੇਟ ਕਰਦੇ ਰਹੋ। ਇੱਦਾਂ ਹੀ ਮੈਂ ਅੱਗੇ ਤੋਂ ਅੱਗੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹਾਂਗਾ। ਫਿਰ ਵੀ ਤੁਹਾਡੇ ਮਨ 'ਚ ਜੇ ਕੋਈ ਡਾਊਟ ਹੈਗਾ, ਕੋਈ ਵੀ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੋਏਗੀ, ਤੁਸੀਂ ਪਲੀਜ਼ ਮੈਨੂੰ ਕਮੈਂਟ ਜਾਂ ਮੈਨੂੰ ਇਨਬੌਕਸ ਦੇ ਵਿੱਚ ਮੇਰੀ ਈਮੇਲ ਐਡਰੈਸ ਦੇ ਵਿੱਚ, ਜਿੱਦਾਂ ਕਿ ਮੇਰੀ singsanjoli@gmail.com ਹੈ, ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਅਤੇ ਮਿਲਦੇ ਹਾਂ ਅਸੀਂ ਨੈਕਸਟ ਵੀਡੀਓ ਦੇ ਵਿੱਚ। ਪਲੀਜ਼ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਅਤੇ ਚੈਨਲ ਨੂੰ ਜਿੰਨਾ ਹੋ ਸਕਦਾ ਰੀਚ ਉਹਦੀ ਵਧਾਉਣ ਵਾਸਤੇ ਉਹਨੂੰ ਸਬਸਕ੍ਰਾਈਬ ਕਰਿਆ ਕਰੋ ਪਲੀਜ਼। ਸਾਡੀ ਵੀ ਬਹੁਤ ਮਿਹਨਤ ਲੱਗਦੀ ਹੈ, ਅਸੀਂ ਵੀ ਮਤਲਬ ਕਿ ਟੌਪਿਕ ਚੂਜ਼ ਕਰਕੇ ਤੁਹਾਨੂੰ ਇਨਫੋਰਮੇਟਿਵ ਵੀਡੀਓ ਦਿੰਦੇ ਹਾਂ। ਅਤੇ ਮਿਲਦੇ ਹਾਂ ਚਲੋ ਨੈਕਸਟ ਵੀਡੀਓ ਦੇ ਵਿੱਚ। ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕੀਤੇ ਜਾਣ। ਅਤੇ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸੋ ਵੀਡੀਓ ਤੁਸੀਂ ਦੇਖ ਲਈ ਹੈ, ਆਈ ਹੋਪ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਏਗੀ। ਤੁਹਾਨੂੰ ਸਾਰਿਆਂ ਨੂੰ ਐਕਸਪਲੇਨ ਜੋ ਵੀ ਕੀਤਾ ਸਾਰਾ ਕੁਝ ਈਜ਼ੀ ਸਮਝ ਆਇਆ ਹੋਏਗਾ। ਇੱਦਾਂ ਦੀਆਂ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਐਂਡ ਸ਼ੇਅਰ ਕਰੋ ਆਪਣੀ ਫੈਮਿਲੀ ਅਤੇ ਫਰੈਂਡਸ ਦੇ ਨਾਲ, ਤਾਂ ਕਿ ਸਾਨੂੰ ਵੀ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲ ਸਕੇ ਤੁਹਾਡੇ ਵੱਲੋਂ। ਅਤੇ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਸਾਡੇ ਚੈਨਲ 'ਤੇ। ਅੱਗੇ ਤੋਂ ਅੱਗੇ ਸ਼ੇਅਰ ਕੀਤਾ ਜਾਏ ਸਾਡੇ ਚੈਨਲ ਨੂੰ, ਅਤੇ ਸਬਸਕ੍ਰਾਈਬ ਵੀ ਕੀਤਾ ਜਾਏ। ਅਤੇ ਬਾਕੀ ਹੋਰ ਤੁਹਾਨੂੰ ਇਨਫੋਰਮੇਸ਼ਨ ਵਾਸਤੇ ਜੋ ਵੀ ਵੀਡੀਓ ਚਾਹੀਦੀ ਹੋਏਗੀ ਸਾਡੇ ਨਾਲ ਪਲੀਜ਼ ਆਪਣਾ ਸ਼ੇਅਰ ਕਰੋ। ਜੋ ਵੀ ਜਿਸ ਵੀ ਟੌਪਿਕ 'ਤੇ ਚਾਹੀਦੀ ਅਸੀਂ ਉੱਦਾਂ ਦੀ ਵੀਡੀਓ ਬਣਾ ਕੇ ਤੁਹਾਨੂੰ ਅਪਲੋਡ ਕੀਤੀ ਜਾਏਗੀ ਚੈਨਲ ਦੇ ਉੱਤੇ।